ਜੋ ਕੁਛ ਮੋਦੀ ਔਰ ਉਹਨਾਂ ਦਾ ਲਾਣਾ ਕਰ ਰਿਹਾ ਔਰ ਇੱਕ ਦੋ ਪੱਤਰਕਾਰ ਵਿਚਾਰੇ ਚੀਕ ਚੀਕ ਕੇ ਕਹਿੰਦੇ ਨੇ ਕਿ ਵੀ ਕੀ ਭਾਰਤ ਦੀ ਜਨਤਾ ਵਿਵੇਕਹੀਨ ਹੋ ਗਈ ਹੈ। ਉਹਨੇ ਕਿਹਾ ਜੀ ਪੈਟਰੋਲ ਡੀਜ਼ਲ 70 ਰੁਪਏ ਸੀ 65 ਸੀ ਜਦੋਂ ਉਦੋਂ ਐਜੀਟੇਸ਼ਨ ਹੋਈ, ਹੁਣ 130 ਰੁਪਏ 'ਤੇ ਪਹੁੰਚ ਗਿਆ, ਲੋਕ ਸੁੱਤੇ ਹੋਏ ਨੇ, ਬੋਲ ਕਿਵੇਂ ਤੁਹਾਨੂੰ ਹਰ ਚੀਜ਼ ਜਿਹੜੀ ਹੈ ਉਹ ਫਿਰਕੂ ਰੰਗ ਦੇ ਵਿੱਚ ਨਫ਼ਰਤ ਦੇ ਅੰਦਾਜ਼ 'ਚ ਪਰੋਸੀ ਜਾ ਰਹੀ ਹੈ। ਜਿਹੜਾ ਉਹ ਜਰਮਨੀ ਇਜ਼ ਹਿਟਲਰ ਐਂਡ ਹਿਟਲਰ ਇਜ਼ ਜਰਮਨੀ, ਜਿਵੇਂ ਇਹ ਸੀ ਇਹੀ ਸੀ ਜੇ ਮੋਦੀ ਦੇ ਹੁੰਦੇ ਆ, ਜੇ ਉਹਨੇ ਸਾਡਾ ਪ੍ਰਾਈਡ ਰੀਸਟੋਰ ਕਰਤਾ, ਦੂਸਰਾ ਕਰਤਾ। ਹੁਣ ਜੇ ਆਰਐਸਐਸ ਦੇ ਹਵਾਲੇ ਨਾਲ ਇਹਨਾਂ ਨੂੰ ਪੁੱਛਿਆ ਜਾਏ ਕਿ ਬ੍ਰਿਟਿਸ਼ 200 ਸਾਲ ਗੋਰਿਆਂ ਨੇ ਤੁਹਾਡੇ 'ਤੇ ਰਾਜ ਕੀਤਾ, ਤੁਹਾਡੇ ਆਰਐਸਐਸ 1920 'ਚ ਭਾਵੇਂ ਬਣਦਾ 2021 ਦੇ ਵਿੱਚ, ਆਪਣੇ ਹੀਰੋ ਦੱਸੋ ਆਰਐਸਐਸ ਦੇ ਜਿਹਨਾਂ ਨੇ, ਬਾਕੀ ਪਿਛਲਾ ਛੱਡ ਦਿਓ ਕਿ ਬ੍ਰਿਟਿਸ਼ ਕਲੋਨੀਅਲਸ ਦੇ ਖਿਲਾਫ਼ ਤੁਸੀਂ ਕੋਈ ਕੀਤਾ ਹੋਏ, 6 ਵਾਰ ਮਾਫ਼ੀ ਤੁਹਾਡਾ ਸਾਵਰਕਰ ਜਿਹਨੂੰ ਪਿਓ ਬਣਾਇਆ ਹੋਇਆ ਤੁਸੀਂ, ਜਿਹਨੂੰ ਤੁਸੀਂ ਗਾਂਧੀ ਦੀ ਥਾਂ ਫਾਦਰ ਆਫ ਨੇਸ਼ਨ ਬਣਾਉਣ ਜਾ ਰਹੇ ਹੋ, 6 ਵਾਰੀ ਉਹਨੇ ਮਾਫ਼ੀ ਮੰਗੀ ਹੈ। ਇੰਡੀਅਨ ਜੂਰੀ ਰਿਜੈਕਟਿਡ ਸਰਦਾਰ ਊਧਮ ਐਜ ਇੰਡੀਆਜ਼ ਐਂਟਰੀ ਫਾਰ ਆਸਕਰਸ, ਕਿਉਂ? ਇਟ ਪ੍ਰੋਜੈਕਟਸ ਹੇਟਡ ਟੂਵਰਡਸ ਬ੍ਰਿਟਿਸ਼। ਹੁਣ ਇਹ ਤਾਂ ਹਿਸਟਰੀ ਹੈ, ਔਰ ਕਿਤੇ ਵੀ ਊਧਮ ਸਿੰਘ ਨੇ ਉਹਦੀਆਂ ਜਿਹੜੀਆਂ ਲਾਸਟ ਸਟੇਟਮੈਂਟਸ ਵੀ ਨੇ ਉਹਦੇ 'ਚ ਉਹਨੇ ਕਿਹਾ ਜੀ ਅਸੀਂ ਬ੍ਰਿਟਿਸ਼ ਅੰਪਾਇਰ ਨੂੰ ਹੇਟ ਕਰਦੇ ਹਾਂ, ਨੋਟ ਦਾ ਬ੍ਰਿਟਿਸ਼ਰਸ, ਗੋਰਿਆਂ ਨੂੰ ਨਹੀਂ। ਵਿਊਅਰਸ, ਵੈਲਕਮ ਬੈਕ ਟੂ ਪ੍ਰੋਗਰਾਮ। ਸੋ ਵਿਊਅਰਸ, ਹੁਣ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਦੀ ਇੱਕ ਫਿਲਮੀ ਜੂਰੀ ਨੇ ਸਰਦਾਰ ਊਧਮ ਸਿੰਘ ਦੇ ਜੀਵਨ 'ਤੇ ਬਣੀ ਫਿਲਮ ਨੂੰ 2022 ਦੇ ਆਸਕਰ ਅਵਾਰਡਸ ਲਈ ਨੋਮੀਨੇਟ ਕਰਨ ਤੋਂ ਨਾ ਕਰ ਦਿੱਤੀ ਹੈ, ਔਰ ਜੂਰੀ ਵੱਲੋਂ ਇਹ ਕਿਹਾ ਗਿਆ ਹੈ ਕਿ ਇਸ ਫਿਲਮ ਵਿੱਚ ਅੰਗਰੇਜ਼ਾਂ ਪ੍ਰਤੀ ਜਿਹੜੀ ਨਫ਼ਰਤ ਹੈ ਉਹ ਝਲਕਦੀ ਹੈ। ਸੋ ਇਹ ਹਿੰਦੂਤਵੀ ਗਾਂਧੀ ਦੇ ਕਾਤਲ ਨੱਥੂ ਰਾਮ ਗੋਡਸੇ ਦੇ ਮੰਦਰ ਬਣਾ ਸਕਦੇ ਨੇ, ਸਵਰਕਰ ਨੂੰ ਹੀਰੋ ਐਲਾਨ ਸਕਦੇ ਨੇ, ਪਰ ਇੱਕ ਸਿੱਖ ਯੋਧਾ ਸਰਦਾਰ ਊਧਮ ਸਿੰਘ ਇਹਨਾਂ ਹਿੰਦੂਤਵੀਆਂ ਦੇ ਗਲੇ 'ਚੋਂ ਹੇਠਾਂ ਨਹੀਂ ਉਤਰਦਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨੇ ਹਾਂ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੀ ਰਾਜ ਸਾਹਿਬ, ਕੀ ਕਹਿਣਾ ਚਾਹੋਗੇ? ਦੇਖੋ, ਅੱਜ ਮੈਂ ਇੱਕ ਸ਼ੋਰਟ ਟਾਕ ਸੁਣ ਰਿਹਾ ਸੀ ਕਿ ਨਾਜ਼ੀ ਜਰਮਨੀ, ਜਿਸ ਨੂੰ ਜ਼ਾਹਰ ਹੈ ਹਿਟਲਰ ਜਿਹੜਾ ਫਸਟ ਵਰਲਡ ਵਾਰ ਦੇ ਵੇਲੇ ਕਰਨਲ ਸੀ, ਫੌਜ ਦੇ ਵਿੱਚ ਜ਼ਖਮੀ ਹੋਇਆ, ਹੋਸਪਿਟਲ 'ਚ ਸੀ, ਔਰ ਉਹ ਦੇਖ ਰਿਹਾ ਸੀ ਕਿ ਵੀ ਕਿਵੇਂ ਹਿਊਮੀਲੇਟਿੰਗ, ਇਕੱਲੀ ਡਿਫੀਟ ਹੀ ਨਹੀਂ ਹੋਈ ਜਰਮਨੀ ਦੀ, ਪਰ ਜਿਹੜਾ ਬਾਅਦ ਦੇ ਵਿੱਚ ਐਗਰੀਮੈਂਟ 1918 ਦੇ ਵਿੱਚ ਹੋਇਆ, ਉਹਨਾਂ ਦੀ ਫੌਜ ਜਿਹੜੀ ਹੈ ਉਹਦੀ ਗਿਣਤੀ ਮੁਕਰਰ ਕਰਤੀ ਗਈ ਕਿ 1,00,000 ਹੋਏਗੀ, ਉਹਦੇ 'ਤੇ ਜੁਰਮਾਨੇ ਠੋਕੇ ਗਏ, ਜਰਮਨ ਨੂੰ ਇਹ ਦੇਣਾ ਪਏਗਾ, ਜਿਹੜੀਆਂ ਟੈਰੀਟਰੀ ਸੀ ਉਹਨਾਂ ਤੋਂ ਖੋਹੀਆਂ ਗਈਆਂ ਜਿਹੜੀਆਂ ਉਹਨਾਂ ਨੇ ਜ਼ਬਰਦਸਤੀ ਲਈਆਂ ਸੀ, ਔਰ ਉਹਨੇ ਜਿਹੜਾ ਉਹ ਵਾਪਸ ਤਾਂ ਫੌਜ 'ਚ ਉਹਨੂੰ ਲਿਆ ਨਹੀਂ, ਔਰ ਉਹਨੇ ਫਿਰ ਕਿਵੇਂ ਜਿਹੜੀ ਪਾਰਟੀ ਸੋਸ਼ਲਿਸਟ ਰਿਪਬਲਿਕ ਆਫ ਜਰਮਨੀ ਦੇ ਨਾਂ ਥੱਲੇ, ਜਿਹਨੂੰ ਅਸੀਂ ਨਾਜ਼ੀ ਲਫ਼ਜ਼ ਭਾਵੇਂ ਟੀ ਵਿੱਚ ਕਈ ਵਾਰੀ ਨਾਟਸੀ ਕਹਿੰਦੇ ਨੇ, ਪਰ ਅਸੀਂ ਤਾਂ ਸੁਖੈਣ ਦੇ ਲਈ ਉਹਨੂੰ ਨਾਜ਼ੀ ਬਣਾ ਲਿਆ ਹੋਇਆ ਲਫ਼ਜ਼, ਉਸ ਨੂੰ ਉਹਨੇ ਕੀਤਾ, ਔਰ ਉਹਨੇ ਫਿਰ ਕਿਵੇਂ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ 1930s ਤੱਕ ਪਹੁੰਚਦੇ, ਔਰ ਉਹਦੇ 'ਚ ਇੱਕ ਫਿਲਮ ਜਿਹੜੀ ਉਹਨੇ ਖਾਸ ਤੌਰ 'ਤੇ ਆਪਣੇ 'ਤੇ ਹੀ ਫੋਕਸਡ ਤਿਆਰ ਕਰਵਾਈ ਕਿ ਕਿਵੇਂ ਉਹੀ, ਔਰ ਇਹ ਜਿਹੜੀ ਸਟੇਟਮੈਂਟ ਅਸੀਂ ਬਾਅਦ 'ਚ ਸੁਣਦੇ ਹਾਂ, ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਅਤੇ ਉਹ ਕਾਂਗਰਸ ਦਾ ਪ੍ਰੈਜੀਡੈਂਟ ਸੀ DK ਬਰੂਆ, ਉਹਨੇ ਬਿਆਨ ਦਿੱਤਾ ਸੀ ਇੰਡੀਆ ਇਜ਼ ਇੰਦਰਾ ਐਂਡ ਇੰਦਰਾ ਇਜ਼ ਇੰਡੀਆ, ਜਿਵੇਂ ਅੱਜ ਆਰਐਸਐਸ ਕਿ ਮੋਦੀ ਇਜ਼ ਇੰਡੀਆ ਐਂਡ ਇੰਡੀਆ ਇਜ਼ ਮੋਦੀ, ਇਹੋ ਜਿਹੀ ਸਟੇਟਮੈਂਟ, ਔਰ ਇਹਦਾ ਓਰੀਜਨ ਵੀ ਉਸ ਹਿਟਲਰ ਦੌਰ ਦੇ ਵਿੱਚ ਹੀ ਹੈ, ਜਿੱਥੇ ਇੰਨੇ ਜ਼ੋਰਦਾਰ ਪ੍ਰੋਪੇਗੈਂਡੇ ਦੇ ਨਾਲ ਲੋਕਾਂ ਦੇ ਦਿਲੋ ਦਿਮਾਗ ਦੇ ਉੱਤੇ ਇਹ ਬਿਠਾ ਦਿੱਤਾ ਗਿਆ ਕਿ ਜਿਹੜੀ ਜਰਮਨ ਦੇ ਵਿੱਚ ਜਿਹੜੀ ਵਾਈਟ ਰੇਸ ਹੈ, ਖਾਸ ਤੌਰ 'ਤੇ ਬਲੂ ਆਈਜ਼ ਬਲੌਂਡ ਹੇਅਰ, ਇਹੀ ਸੁਪਰੀਮ ਰੇਸ ਹੈ, ਜਰਮਨੀ ਬਣਿਆ ਹੀ ਇਸ ਲਈ ਹੈ ਕਿ ਉਹਨੇ ਦੁਨੀਆ ਨੂੰ ਫਤਿਹ ਕਰਨਾ, ਇਹ ਬਾਕੀ ਸਾਡੀ ਹਾਰ ਔਰ ਡਿਫੀਟ ਔਰ ਹਿਊਮੀਲੇਸ਼ਨ ਲਈ ਜ਼ਿੰਮੇਵਾਰ ਇਹ ਘਟੀਆ ਨਸਲਾਂ ਨੇ, ਉਹ ਯਹੂਦੀ ਹੋਣ, ਉਹ ਦੂਸਰੇ ਜਿਪਸੀ ਹੋਣ, ਜਾਂ ਦੂਸਰੇ ਲੋਕ ਜਿਹੜੇ ਬਾਕੀ ਵਿਚਾਰਧਾਰਾਵਾਂ 'ਚ ਨੇ, ਔਰ ਇਹਨੂੰ ਫਿਰ ਪ੍ਰੋਪੇਗੰਡਾ ਲਫ਼ਜ਼ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਕਿ ਕਿਵੇਂ ਲਫ਼ਜ਼ ਵੀ ਜਰਮਨ ਜ਼ਬਾਨ ਦਾ ਹੈ, ਕਿ ਉਸ ਨੂੰ ਪ੍ਰੋਪੇਗੰਡੇ ਨੂੰ ਨਾਜ਼ੀਆਂ ਨੇ ਕਿਵੇਂ ਇੱਕ ਐਜ਼ ਏ ਵੈਪਨ ਹੀ ਨਹੀਂ ਇਸਤੇਮਾਲ ਕੀਤਾ, ਇੱਕ ਆਰਟ 'ਚ ਕਨਵਰਟ ਕਰ ਦਿੱਤਾ, ਔਰ ਨਤੀਜਾ ਇਹ ਹੋਇਆ, ਔਰ ਡਾਕਟਰ ਗੋਇਬਲਸ ਤੱਕ ਪਹੁੰਚਦੇ ਹਾਂ ਅਤੇ ਉਹ ਫਾਈਨੈਸ ਉਸ ਲੈਵਲ 'ਤੇ ਪਹੁੰਚੀ ਕਿ ਜੋ ਲਾਈਜ਼, ਜੋ ਝੂਠ ਪ੍ਰਸਾਰਿਆ ਜਾ ਰਿਹਾ ਸੀ, ਉਹਨੂੰ ਜਿਹੜੇ ਜਰਮਨੀ ਦੇ ਲੋਕ ਨੇ, ਹਾਲਾਂ ਹਿਟਲਰ ਕੋਈ ਫੈਨੈਟਿਕ ਰਿਲੀਜੀਅਸ ਮੈਨ ਨਹੀਂ ਸੀ, ਐਗਨੋਸਟਿਕ ਸੀ, ਉਹਨਾਂ ਰੱਬ 'ਚ ਯਕੀਨ ਰੱਖਦਾ ਸੀ ਅਤੇ ਨਾ ਹੀ ਉਸ ਤੋਂ ਡਿਨਾਇਲ 'ਚ ਸੀ,
ਲੇਕਿਨ ਉਹਨੇ ਜਰਮਨ ਰੇਸ ਦੀ ਸੁਪਰੀਓਰਟੀ ਔਰ ਉਹਨੇ ਨਾਲ ਰਿਲੇਟਡ ਜਿਹੜਾ ਇਸ ਕਿਸਮ ਦੇ ਜਿਹੜੀ ਮਿੱਥ ਹੈ ਔਰ ਝੂਠ ਹੈ ਲਾਈਜ਼ ਨੇ ਉਹਨਾਂ ਨੂੰ ਉਹ ਸਪਿਨ ਦਿੱਤੀ ਕਿ ਜੇ ਅਸੀਂ ਇਹ ਕਹੀਏ ਕਿ ਜੋ ਫਿਰ ਬਾਅਦ ਜਰਮਨੀ ਦਾ ਹਾਲ ਹੋਇਆ ਉਹਦੇ ਲਈ ਲੋਕ ਜ਼ਿੰਮੇਵਾਰ ਨੇ, ਜਿਵੇਂ ਅੱਜ ਵੀ ਜੋ ਕੁਛ ਮੋਦੀ ਔਰ ਉਹਨਾਂ ਦਾ ਲਾਣਾ ਕਰ ਰਿਹਾ ਔਰ ਇੱਕ ਦੋ ਪੱਤਰਕਾਰ ਵਿਚਾਰੇ ਚੀਕ ਚੀਕ ਕੇ ਕਹਿੰਦੇ ਨੇ ਕਿ ਵੀ ਕੀ ਭਾਰਤ ਦੀ ਜਨਤਾ ਵਿਵੇਕਹੀਨ ਹੋ ਗਈ ਹੈ। ਉਹਨੇ ਕਿਹਾ ਜੀ ਪੈਟਰੋਲ ਡੀਜ਼ਲ 70 ਰੁਪਏ ਸੀ, 65 ਸੀ ਜਦੋਂ ਉਦੋਂ ਐਜੀਟੇਸ਼ਨ ਹੋਈ, ਹੁਣ 130 ਰੁਪਏ 'ਤੇ ਪਹੁੰਚ ਗਿਆ, ਲੋਕ ਸੁੱਤੇ ਹੋਏ ਨੇ ਬਹੁਤ, ਕਿਵੇਂ ਤੁਹਾਨੂੰ ਹਰ ਚੀਜ਼ ਜਿਹੜੀ ਹੈ ਉਹ ਫਿਰਕੂ ਰੰਗ ਦੇ ਵਿੱਚ ਨਫ਼ਰਤ ਦੇ ਅੰਦਾਜ਼ 'ਚ ਪਰੋਸੀ ਜਾ ਰਹੀ ਹੈ ਔਰ ਤੁਸੀਂ ਉਸ ਨੂੰ ਇਹ ਸਮਝ ਰਹੇ ਹੋ ਕਿ ਜੀ ਮੋਦੀ ਹੈ ਤਾਂ ਮੁਮਕਿਨ ਹੈ, ਵਿਚਿਆ ਤਾਂ ਹੀ ਜਾ ਰਿਹਾ ਨਾ, ਜੋ ਜਿਹੜਾ ਉਹ ਜਰਮਨੀ ਇਜ਼ ਹਿਟਲਰ ਐਂਡ ਹਿਟਲਰ ਇਜ਼ ਜਰਮਨੀ, ਜਿਵੇਂ ਇਹ ਸੀ ਇਹੀ ਸੀ ਜੇ ਮੋਦੀ ਦੇ ਹੁੰਦੇ ਆ, ਜੇ ਉਹਨੇ ਸਾਡਾ ਪ੍ਰਾਈਡ ਰੀਸਟੋਰ ਕਰਤਾ, ਦੂਸਰਾ ਕਰਤਾ। ਹੁਣ ਇਸ ਸਾਰੇ ਦੌਰ 'ਚ ਕਿਵੇਂ ਫੇਕ ਹਿਸਟਰੀ ਕ੍ਰੀਏਟ ਕੀਤੀ ਜਾ ਰਹੀ ਹੈ, ਕਿਵੇਂ ਜਿਹੜੀ ਅਸਲੀ ਹਿਸਟਰੀ ਹੈ ਉਸ ਨੂੰ ਦਫਨ ਕੀਤਾ ਜਾ ਰਿਹਾ, ਦੂਸਰੇ ਮਜ਼ਹਬਾਂ ਨੂੰ ਈਵਨ ਜੇ ਅਸੀਂ ਇਸ ਦੇ ਵਿੱਚ ਕੋਈ ਐਗਰੀ ਕਰੇ ਜਾਂ ਨਾ ਕਰੇ, ਜੇ ਹੁਣ ਮੁਗਲਾਂ ਦਾ ਰਾਜ 250-300 ਸਾਲ ਹੈ, ਉਹਨਾਂ ਦੇ ਤਾਜ ਮਹਿਲ, ਲਾਲ ਕਿਲ੍ਹਾ, ਫਤਿਹਪੁਰ ਸੀਕਰੀ ਦਿਖਾਉਣ ਲਈ ਤੁਸੀਂ ਬਿਲੀਅਨਸ ਆਫ ਡਾਲਰਸ ਦੀ ਜਿਹੜੀ ਹੈ ਉਹ ਟੂਰਿਜ਼ਮ ਇੰਡਸਟਰੀ ਕ੍ਰੀਏਟ ਕਰਦੇ ਹੋ ਕਿ ਜੀ ਅਸੀਂ ਉਹ ਦਿਖਾਉਣਾ, ਪਰ ਤੁਸੀਂ ਕਹੋ ਜੀ ਉਹਨਾਂ ਨੇ ਤਾਂ ਬਸ ਜ਼ੁਲਮ ਹੀ ਕੀਤੇ, ਕੀਤਾ ਹੀ ਕੁਛ ਨਹੀਂ ਹੈ, ਜਾਂ ਸਾਡੀ ਹਿੰਦੂ ਗਲੋਰੀ ਜਿਹੜਾ ਹੈ ਹੀ ਤੁਹਾਡੇ ਕੋਲ ਕੁਛ ਨਹੀਂ, ਐਵੇਂ ਝੂਠ ਤੁਸੀਂ ਬਣਾ ਬਣਾ ਕੇ ਜਿਹੜਾ ਘੜ ਘੜ ਕੇ ਪੇਸ਼ ਕਰ ਰਹੇ। ਔਰ ਇਕੱਲਾ ਇਹੀ ਨਹੀਂ ਕਿ ਮੁਗਲੀਆ ਦੌਰ ਜਾਂ ਉਸ ਤੋਂ ਪਹਿਲਾਂ ਇਹਨਾਂ ਕੋਲ ਕੁਛ ਨਹੀਂ ਹੈ। ਹੁਣ ਜੇ RSS ਦੇ ਹਵਾਲੇ ਨਾਲ ਇਹਨਾਂ ਨੂੰ ਪੁੱਛਿਆ ਜਾਏ ਕਿ ਬ੍ਰਿਟਿਸ਼ 200 ਸਾਲ ਗੋਰਿਆਂ ਨੇ ਤੁਹਾਡੇ 'ਤੇ ਰਾਜ ਕੀਤਾ, ਤੁਹਾਡੇ RSS 1920 'ਚ ਭਾਵੇਂ ਬਣਦਾ, 2021 ਦੇ ਵਿੱਚ ਆਪਣੇ ਹੀਰੋ ਦੱਸੋ RSS ਦੇ ਜਿਹਨਾਂ ਨੇ, ਬਾਕੀ ਪਿਛਲਾ ਛੱਡ ਦਿਓ ਕਿ ਬ੍ਰਿਟਿਸ਼ ਕਲੋਨੀਅਲਸ ਦੇ ਖਿਲਾਫ ਤੁਸੀਂ ਕੋਈ ਕੀਤਾ ਹੋਏ, 6 ਵਾਰ ਮਾਫ਼ੀ ਤੁਹਾਡਾ ਸਾਵਰਕਰ ਜਿਹਨੂੰ ਪਿਓ ਬਣਾਇਆ ਹੋਇਆ ਤੁਸੀਂ, ਜਿਹਨੂੰ ਤੁਸੀਂ ਗਾਂਧੀ ਦੀ ਥਾਂ ਫਾਦਰ ਆਫ ਨੇਸ਼ਨ ਬਣਾਉਣ ਜਾ ਰਹੇ ਹੋ, 6 ਵਾਰੀ ਉਹਨੇ ਮਾਫ਼ੀ ਮੰਗੀ ਹੈ ਬਾਰ ਬਾਰ, ਔਰ ਕੋਈ ਐਜੀਟੇ ਕੋਈ RSS ਦੇ ਇੱਕ ਬੰਦੇ ਦਾ ਨਾਂ ਲੈ ਦਿਓ, ਔਰ ਹਾਲਾਂ ਸਾਵਰਕਰੀ ਦੇ ਬਾਵਜੂਦ ਤੁਸੀਂ ਪਿਓ ਬਣਾ ਰਹੇ ਹੋ, ਉਹਨੇ ਹਿੰਦੂ ਮਹਾਂਸਭਾ ਦਾ ਉਹਦਾ ਤਾਂ ਪ੍ਰੈਜੀਡੈਂਟ ਬਣਿਆ, ਤੁਹਾਡਾ ਵੀ ਨਹੀਂ ਹਿੱਸਾ ਬਣਿਆ। ਔਰ ਇਸੇ ਤਰ੍ਹਾਂ ਜੇ 1942 ਦੀ ਕੁਇਟ ਇੰਡੀਆ ਮੂਵਮੈਂਟ ਹੁੰਦੀ ਹੈ, ਤੁਸੀਂ ਅੰਗਰੇਜ਼ਾਂ ਨਾਲ ਕੋਆਪਰੇਟ ਕਰ ਰਹੇ ਹੋ, ਸਾਵਰਕਰ ਅੰਗਰੇਜ਼ੀ ਰਾਜ ਨੂੰ ਸਭ ਤੋਂ ਬੈਸਟ ਦੱਸ ਰਿਹਾ, ਹੁਣ ਤੁਹਾਡਾ ਆਪਣਾ ਇਹ ਹਾਲ ਹੈ। ਲੇਕਿਨ ਅੱਜ ਤੁਸੀਂ ਉਹ ਪਟੇਲ ਉਹਨੂੰ ਵੀ ਓਨ ਕਰਕੇ ਆਪਣਾ ਬਣਾ ਲਓ ਔਰ ਬਾਕੀ ਵੀ ਕਰ ਲਓ, ਜਿਹੜੇ ਰੀਅਲ ਐਗਜ਼ਿਸਟਿੰਗ ਹੀਰੋ ਨੇ, ਅਸੀਂ ਇਹ ਸਮਝਦੇ ਹਾਂ ਵੀ ਸਿੱਖ ਕੌਮ ਤਾਂ ਇੱਕ ਬਦਕਿਸਮਤੀ ਦਾ ਹੀ ਮੈਂ ਕਹਾਂਗਾ ਕਿ ਵੀ ਸ਼ਿਕਾਰ ਹੋਈ ਹੈ, ਕਿ ਅਸੀਂ ਸਭ ਕੁਛ ਹੁੰਦਿਆਂ ਸੁਣਦਿਆਂ ਵੀ ਜਦੋਂ 47 ਦਾ ਦੌਰ ਆਉਂਦਾ ਅਤੇ ਅਸੀਂ ਇਹਨਾਂ ਦੇ ਖਾਤੇ 'ਚ ਜਾ ਕੇ ਡਿੱਗਦੇ ਹਾਂ ਅਤੇ ਹਾਲ ਸਾਡਾ ਉਹੀ ਹੁੰਦਾ, ਉਹ ਪਿਆਰਾ ਸਿੰਘ ਨਿਰਚਲ ਦੇ ਕਹਿਣ ਵਾਂਗੂ ਕਿ ਬਾਜ਼ੀ ਲੈ ਗਏ ਭਾਨੇ ਸ਼ਾਹ ਹੋਰੀ, ਅਸੀਂ ਧੌਣ ਭਰਾਉਣ ਦੇ ਯਾਰ ਹੀ ਰਹੇ। ਹੁਣ ਇਸ ਦੌਰ 'ਚ 98 ਸਾਲ ਪੰਜਾਬ ਜਿਹੜਾ ਉਹ ਅੰਗਰੇਜ਼ੀ ਕਬਜ਼ੇ 'ਚ ਰਹਿੰਦਾ, ਗਲੋਰੀਅਸ ਹਿਸਟਰੀ ਹੈ ਸਿੱਖਾਂ ਦੀ ਫਰੀਡਮ ਦੇ ਲਈ, ਕਿ ਭਾਈ ਅੰਗਰੇਜ਼ਾਂ ਦੇ ਖਿਲਾਫ ਉਹ ਭਾਈ ਮਹਾਰਾਜ ਸਿੰਘ ਤੋਂ ਸ਼ੁਰੂਆਤ ਹੋਏ, ਉਹ ਮਹਾਰਾਣੀ ਜਿੰਦਾਂ ਦੀ ਕਹਾਣੀ ਹੋਏ, ਉਹ ਕੂਕਿਆਂ ਦੀ ਲਹਿਰ ਹੋਏ, 20ਵੀਂ ਸਦੀ ਦੀ ਬਿਗਨਿੰਗ 'ਚ ਦੇ ਵਿੱਚ ਜਿਹੜੀ ਲਹਿਰ ਸਾਂਝੀ ਸੀ ਪੰਜਾਬ ਦੇ ਕਿਸਾਨਾਂ ਦੀ, ਪਗੜੀ ਸੰਭਾਲ ਹੋਏ ਜੱਟਾ, ਉਹ ਹੋਏ ਗਦਰ ਮੂਵਮੈਂਟ ਹੋਏ, ਜਿਹੜੀ 22 ਦੇਸ਼ਾਂ 'ਚੋਂ ਬਾਹਰੋਂ ਜਾ ਕੇ ਅਕਾਲੀ ਮੂਵਮੈਂਟ ਹੋਏ, ਬਬਰ ਅਕਾਲੀ ਮੂਵਮੈਂਟ ਹੋਏ, ਔਰ ਤੁਸੀਂ ਬਾਬਾ ਸੋਹਣ ਸਿੰਘ ਭਕਨਾ ਤੋਂ ਲੈ ਕੇ ਜਦੋਂ ਸ਼ਹੀਦ ਊਧਮ ਸਿੰਘ ਔਰ ਸ਼ਹੀਦ ਭਗਤ ਸਿੰਘ ਔਰ ਈਵਨ INA ਤੱਕ ਪਹੁੰਚਦੇ ਹੋ, ਤਾਂ ਉਸ ਹਿਸਟਰੀ ਨੂੰ ਰੈਕਗਨਾਈਜ਼ ਕਰਨ ਤੋਂ ਵੀ ਇਨਕਾਰੀਪਨ ਹੈ। ਉਹਨਾਂ ਦੇ ਉੱਤੇ ਵੀ ਭਗਤ ਸਿੰਘ ਦੇ ਸਿਰ 'ਤੇ ਹੈਟ ਪਵਾ ਕੇ ਉਹਨੂੰ ਤੁਸੀਂ ਹਿੰਦੂਤਵਾ ਦੇ ਖਾਤੇ 'ਚ ਪਾਓ, ਆਰੀਆ ਸਮਾਜ ਦੇ ਖਾਤੇ 'ਚ ਪਾਓ। ਹੁਣ ਬੇਸ਼ੱਕ ਅਸੀਂ ਇਹ ਸਮਝਦੇ ਹਾਂ ਕਿ ਵੀ ਜਿਹੜੇ ਫਿਲਮਾਂ ਬਣਾਉਣ ਵਾਲੇ ਨੇ ਉਹਨਾਂ ਦਾ ਮੇਨ ਮਕਸਦ ਤਾਂ ਮਨੀ ਮੇਕਿੰਗ ਹੁੰਦਾ ਪ੍ਰੋਡਿਊਸਰਸ ਦਾ, ਚਲੋ ਡਾਇਰੈਕਟਰ ਦੂਜੇ ਤੀਜੇ ਆਪਣਾ ਕੰਮ ਕਰਦੇ ਨੇ। ਭਗਤ ਸਿੰਘ ਦੇ ਉੱਤੇ ਵੀ 3-4 ਫਿਲਮਾਂ ਇਸ ਕਿਸਮ ਦੀਆਂ ਬਣੀਆਂ, ਸ਼ਹੀਦ ਊਧਮ ਸਿੰਘ ਦੇ ਉੱਤੇ, ਔਰ ਊਧਮ ਸਿੰਘ ਉਹ ਕਰੈਕਟਰ ਹੈ ਜਿਹਨੇ 21 ਸਾਲ ਬਾਅਦ ਪੰਜਾਬ ਦੇ ਉਸ ਗਵਰਨਰ ਮਾਈਕਲ ਓਡਵਾਇਰ ਨੂੰ, ਜਿਹੜਾ ਪੰਜਾਬ ਦਾ ਲਗਭਗ 1913 ਤੋਂ 1919 ਤੱਕ 6 ਸਾਲ ਗਵਰਨਰ ਰਿਹਾ, ਜਿਹਦੇ ਹੁਕਮਾਂ ਥੱਲੇ ਅੰਮ੍ਰਿਤਸਰ ਬੇਸਡ ਮੇਜਰ ਜਨਰਲ ਜਿਹੜਾ ਡਾਇਰ ਸੀ, ਇੱਕ ਡਿਫਰੈਂਟ ਡਾਇਰ ਹੈ, ਦੋਨਾਂ ਦੇ ਨਾਲ ਉਹ ਕੌਮੇ ਐਪੋਸਟ੍ਰੋਫੀ ਲੱਗਦੇ ਨੇ, ਆਇਰਿਸ਼ ਓਰੀਜਨ ਵਾਲੇ ਨਾਂ ਨੇ ਇਹਨਾਂ ਦੇ, ਉਹਨੇ ਜਿਹੜਾ ਫਾਈਨਲ ਜਲਿਆਂਵਾਲੇ ਬਾਗ 'ਚ 13 ਅਪ੍ਰੈਲ 1919 ਨੂੰ 379
ਤੋਂ ਲੈ ਕੇ 1500 ਤੱਕ ਲੋਕ ਵੇਰੀ ਕਰਦੇ ਜਿਹੜੇ ਮਾਰੇ, ਲੇਕਿਨ 21 ਸਾਲ ਊਧਮ ਸਿੰਘ ਨੇ ਜਿਹੜਾ ਉਹਨੂੰ ਚੇਜ਼ ਕੀਤਾ ਮਾਈਕਲ ਓਡਵਾਇਰ ਨੂੰ, ਇੰਗਲੈਂਡ 'ਚ ਜਾ ਕੇ ਉਹਨੇ 21 ਸਾਲ ਬਾਅਦ ਉਹਦਾ ਐਂਡ ਕੀਤਾ ਔਰ ਹੱਸਦੇ ਹੱਸਦੇ ਫਾਂਸੀ ਦੇ ਤਖ਼ਤੇ 'ਤੇ ਗਿਆ। ਅਸੀਂ ਅਕਸਰ 31 ਜਿਹੜਾ ਜੁਲਾਈ ਦਾ ਦਿਨ ਹੁੰਦਾ ਜਿੱਦਣ ਉਹਨਾਂ ਦੀ ਸ਼ਹਾਦਤ ਹੁੰਦੀ, ਅਸੀਂ ਗੱਲ ਕੀਤੀ ਉਹਨਾਂ ਦੇ ਉੱਤੇ। ਹੁਣ ਮੈਂ ਇਸ ਦਾ ਸ਼ਾਇਦ ਜ਼ਿਕਰ ਵੀ ਨਾ ਕਰਦਾ ਕਿਉਂਕਿ ਫਿਲਮਾਂ ਬਣਦੀਆਂ ਨੇ ਪਿਛਲੇ ਦਿਨਾਂ 'ਚ, ਹਾਲਾਂ ਸਾਡੀ ਟੀਮ ਨੇ ਵੀ ਮੈਨੂੰ ਕਿਹਾ ਜੀ ਅੱਛੀ ਫਿਲਮ ਬਣਾਈ ਹੈ, ਪਰ ਮੈਨੂੰ ਤਾਂ ਇਹੀ ਸੀ ਕਿ ਉਹਦਾ ਨਾਂ ਫਿਲਮ ਦਾ ਸਰਦਾਰ ਊਧਮ ਰੱਖਿਆ, ਵੀ ਤੁਹਾਨੂੰ ਸਿੰਘ ਕਹਿਣ 'ਚ ਕੀ ਤਕਲੀਫ਼ ਹੈ। ਹੁਣ ਉਹਦਾ ਨਾਂ ਕਈ ਵਾਰ ਬਣਾ ਦੇਣਗੇ ਜੀ, ਉਹਨੇ ਆਪਣਾ ਨਾਂ ਰੱਖਿਆ ਸੀ ਮੁਹੰਮਦ ਸਿੰਘ, ਰਾਮ ਮੁਹੰਮਦ ਸਿੰਘ ਆਜ਼ਾਦ। ਉਹ ਜਦੋਂ ਮੈਂ ਉਹਨੂੰ ਰੀਸਰਚ ਕੀਤਾ, ਰਾਮ ਉਹਨੇ ਕਦੇ ਲਿਖਿਆ, ਮੁਹੰਮਦ ਸਿੰਘ ਆਜ਼ਾਦ ਉਹ ਲਿਖਦਾ ਸੀ, ਦੋਨੋਂ ਕਲਚਰ ਦੀ ਸਾਂਝ ਦੀ ਗੱਲ। ਲੇਕਿਨ ਇਹਨਾਂ ਨੂੰ ਸਿੰਘ ਦੇ ਨਾਲ ਵੀ, ਤਾਂ ਮੈਂ ਤਾਂ ਵੈਸੇ ਵੀ ਮੇਰਾ ਕੋਈ ਬਹੁਤੀ ਇਹਨਾਂ ਦੀਆਂ ਬਣਾਈਆਂ ਫਿਲਮਾਂ 'ਚ ਦਿਲਚਸਪੀ ਨਹੀਂ ਹੁੰਦੀ, ਪਰ ਉਸ ਫਿਲਮ ਦੇ ਰਿਵਿਊ ਜਿਹੜੇ ਨੇ ਉਹ ਕਾਫ਼ੀ ਚੰਗੇ ਸੀ ਕਿ ਭਾਈ ਜਿਹੜਾ ਉਹਨੇ ਮਿਹਨਤ ਕੀਤੀ ਹੈ, ਇਹਦਾ ਫਿਲਮ ਦਾ ਡਾਇਰੈਕਟਰ ਜਿਹੜੀ ਹੈ ਉਹ ਡਾਇਰੈਕਟਰ ਸ਼ੂਜੀਤ ਸਰਕਾਰ ਜਿਹਦਾ ਇੱਕ ਨਾਂ ਹੈ, ਔਰ ਐਕਟਰ ਦੇ ਹਵਾਲੇ ਨਾਲ ਵੀ ਹੁੰਦਾ ਕਿ ਉਹਨੇ ਬਹੁਤ ਮਿਹਨਤ ਕੀਤੀ, ਲੋਕਾਂ 'ਚ ਸਰਾਹੀ ਗਈ ਉਹਦੇ 'ਤੇ, ਅੱਜ ਕੱਲ੍ਹ ਤਾਂ ਨੈੱਟਫਲਿਕਸ 'ਤੇ ਹੀ ਹੁੰਦੀਆਂ ਨੇ। ਬਿਲਕੁਲ। ਲੇਕਿਨ ਮੈਂ ਇਹਨੂੰ ਇਸ ਲਈ ਐਜ਼ ਏ ਟੋਪਿਕ ਚੁਣਿਆ ਕਿ ਤੁਸੀਂ ਇਹਨਾਂ ਨਫ਼ਰਤ ਦੇ ਵਣਜਾਰਿਆਂ ਨੂੰ ਦੇਖੋ ਜਿਹਨਾਂ ਨੇ ਫੇਕ, ਹੁਣ ਪਦਮਣੀ ਜਿਹੜੀ ਉਹ ਪਦਮਾਵਤੀ ਕੀ ਬਣਾਇਆ, ਪਦਮਾਵਤੀ ਕੋਈ ਪਦਮਾਵਤੀ ਹੋਈ ਨਹੀਂ ਹਿਸਟਰੀ 'ਚ, ਉਹਨੂੰ ਅਲਾਉਦੀਨ ਖਿਲਜੀ ਨਾਲ ਜੋੜ ਕੇ ਉਹਨੂੰ ਬਦਨਾਮ, ਇੱਕ ਨਾਵਲ ਸੀ ਕਿਸੇ ਦਾ ਉਹਦੇ 'ਤੇ ਬੇਸਡ। ਸੋ ਇਹਨਾਂ ਦੀ ਫੇਕ ਹਿਸਟਰੀ ਦੇ ਵਿੱਚ ਤਾਂ ਐਕਟ ਕਰਨ ਵਾਲੇ ਬੈਸਟ ਅਵਾਰਡ ਵੀ ਔਰ ਉਹਨਾਂ ਦੀਆਂ ਫਿਲਮਾਂ ਵੀ ਆਸਕਰ ਅਵਾਰਡਸ ਲਈ ਨੋਮੀਨੇਟ ਹੁੰਦੀਆਂ ਨੇ। ਹੁਣ ਜਿਹੜੀ ਇਹਨਾਂ ਦੀ ਜੂਰੀ ਇਹਨਾਂ ਨੇ ਬਣਾਈ, ਉਹਨਾਂ ਨੇ 2022 ਦੇ ਜਿਹੜੇ ਆਸਕਰ ਅਵਾਰਡ ਨੇ, ਮਿਲਣਾ ਮਿਲਾਉਣਾ ਤਾਂ ਕਿਸੇ ਨੂੰ ਕੀ ਹੋਣਾ, ਉਹ ਤਾਂ ਇੱਕੋ ਹੀ ਜਿਹਨੂੰ ਅੱਜ ਇਹਨਾਂ ਨੇ ਥੱਲੇ ਸੁੱਟਿਆ ਹੋਇਆ ਕਿ ਜੀ ਉਹ ਮੁਸਲਮਾਨ ਕਨਵਰਟ ਹੋ ਗਿਆ, ਜਿਹਦਾ ਮਿਊਜ਼ਿਕ ਸੀ ਅਬਦੁਲ ਰਹਿਮਾਨ ਸ਼ਾਇਦ ਨਾਂ ਹੈ ਉਹਨਾਂ ਦਾ, ਜਿਹਨੇ ਬਹੁਤ ਜ਼ਬਰਦਸਤ ਜਿਹੜਾ ਜਿਹਦੇ ਸੌਂਗਸ ਨੂੰ ਆਸਕਰ ਦੇ ਵਿੱਚ ਉਹਦੇ ਮਿਊਜ਼ਿਕ ਨੂੰ ਰੈਕਗਨੀਸ਼ਨ ਮਿਲੀ। ਔਰ ਇਹ ਆਸਕਰ, ਹੁਣ ਜੂਰੀ ਜਿਹੜੀ ਹੈ ਇਹ, ਔਰ ਇਹ ਫਿਲਮ ਜਿਹਨੂੰ ਆਲਮੋਸਟ ਜਿਹੜੇ ਫਿਲਮ ਐਕਸਪਰਟ ਨੇ ਜਾਂ ਜਿਹੜੇ ਕਮੈਂਟੇਟਰ ਨੇ ਜਾਂ ਰਿਵਿਊਅਰ ਨੇ, ਉਹ ਸਮਝਦੇ ਸੀ ਕਿ ਵੀ ਜਿਸ ਲੈਵਲ ਦੀ ਇਹ ਸਰਦਾਰ ਊਧਮ ਫਿਲਮ ਹੈ ਇਹ ਨੋਮੀਨੇਟ ਹੋਏਗੀ ਆਸਕਰ ਅਵਾਰਡਸ ਲਈ 2022 ਲਈ, ਪਰ ਅੱਜ ਇਹ ਖਬਰ ਸਾਰੇ ਪਾਸੇ ਹੈ, ਇੰਡੀਅਨ ਜੂਰੀ ਰਿਜੈਕਟਿਡ ਸਰਦਾਰ ਊਧਮ ਐਜ਼ ਇੰਡੀਆਜ਼ ਐਂਟਰੀ ਫਾਰ ਆਸਕਰਸ, ਕਿਉਂ, ਇਟ ਪ੍ਰੋਜੈਕਟਸ ਹੇਟਰਡ ਟੂਵਰਡਸ ਬ੍ਰਿਟਿਸ਼। ਉਹਨਾਂ ਨੇ ਕਿਹਾ ਜੀ ਕਿਉਂਕਿ ਇਹਦੇ ਨਾਲ ਅੰਗਰੇਜ਼ਾਂ ਦੇ ਖਿਲਾਫ ਨਫ਼ਰਤ ਪੈਦਾ ਹੁੰਦੀ ਹੈ, ਔਰ ਉਹ ਅੱਗੋਂ ਕਹਿ ਰਿਹਾ ਜੂਰੀ ਦਾ ਇੱਕ ਮੈਂਬਰ, ਇਨ ਦਿਸ ਈਰਾ ਆਫ ਗਲੋਬਲਾਈਜੇਸ਼ਨ ਇਟ ਇਜ਼ ਨੋਟ ਫੇਅਰ ਟੂ ਹੋਲਡ ਔਨ ਦਿਸ ਹੇਟਰਡ, ਇਹ ਜੂਰੀ ਮੈਂਬਰ ਸੈਡ। ਹੁਣ ਇਹ ਤਾਂ ਹਿਸਟਰੀ ਹੈ, ਔਰ ਕਿਤੇ ਵੀ ਊਧਮ ਸਿੰਘ ਨੇ ਉਹਦੀਆਂ ਜਿਹੜੀਆਂ ਲਾਸਟ ਸਟੇਟਮੈਂਟਸ ਵੀ ਨੇ ਉਹਦੇ 'ਚ ਉਹਨੇ ਕਿਹਾ ਜੀ ਅਸੀਂ ਬ੍ਰਿਟਿਸ਼ ਅੰਪਾਇਰ ਨੂੰ ਹੇਟ ਕਰਦੇ ਹਾਂ, ਨੋਟ ਦਾ ਬ੍ਰਿਟਿਸ਼ਰਸ, ਗੋਰਿਆਂ ਨੂੰ ਨਹੀਂ, ਉਹਨਾਂ ਦਾ ਅੰਪਾਇਰ ਜਿਹੜਾ ਸਾਡੇ 'ਤੇ ਜ਼ੁਲਮ ਕਰਦਾ, ਜਿਸ ਅੰਪਾਇਰ ਨੂੰ ਇਹ ਰਿਪ੍ਰੈਜੈਂਟ ਕਰਦਾ ਸੀ ਮਾਈਕਲ ਓਡਵਾਇਰ ਐਜ਼ ਏ ਗਵਰਨਰ, ਜਿਹਨੇ ਕਿਹਾ ਸੀ ਕਿ ਪੰਜਾਬੀਆਂ ਨੂੰ ਸਬਕ ਸਿਖਾਉਣਾ ਹੈ, ਔਰ ਉਸ ਜਲਿਆਂ ਵਾਲੇ ਬਾਗ 'ਚ ਮਾਰੇ ਗਏ ਲੋਕਾਂ ਦੇ ਵਿੱਚ ਹਿੰਦੂ ਵੀ ਸਨ, ਮੁਸਲਮਾਨ ਵੀ ਸਨ, ਸਿੱਖ ਵੀ ਸਨ, ਔਰ ਲੇਕਿਨ ਇਹਦੇ ਬਾਵਜੂਦ ਜਿਹੜੇ ਵੇਚਦੇ ਹੀ ਨਫ਼ਰਤ ਨੇ, ਹਿੰਦੂਤਵਾਦ ਦੀ ਆਈਡੀਓਲੋਜੀ ਜਿਹੜੀ ਖੜੀ ਨਫ਼ਰਤ ਦੇ ਉੱਤੇ ਹੈ, ਉਹਨਾਂ ਨੂੰ ਸਰਦਾਰ ਊਧਮ ਸਿੰਘ ਇਸ ਲਈ ਪਸੰਦ ਨਹੀਂ ਹੈ, ਉਹਦੇ 'ਤੇ ਬਣੀ ਫਿਲਮ ਵੀ ਪਸੰਦ ਨਹੀਂ ਹੈ ਕਿ ਉਹਦਾ ਪਿਛੋਕੜ ਸਿੱਖੀ ਹੈ, ਉਹ ਇੱਕ ਸਿੱਖ ਦੀ ਅਣਖ ਹੈ, ਗੈਰਤ ਹੈ, ਜਿਹੜਾ ਜਲਿਆਂ ਵਾਲੇ ਬਾਗ ਦੇ ਵਿੱਚ ਉਸ ਮੌਕੇ 'ਤੇ ਇੱਕ ਨੌਜਵਾਨ ਦੀ ਹੈਸੀਅਤ ਸੇਵਾ ਕਰ ਰਿਹਾ ਸੀ, ਜਿਹੜਾ ਅਕਾਲ ਤਖ਼ਤ ਦੇ ਸਾਹਮਣੇ ਖਲੋ ਕੇ, ਔਰ ਯਤੀਮ ਬੱਚਾ ਜਿਹਦੇ ਮਾਂ ਪਿਓ ਬਚਪਨ 'ਚ ਮਾਰ ਜਾਂਦੇ ਨੇ, ਸੈਂਟਰਲ ਖਾਲਸਾ ਯਤੀਮ ਖਾਨਾ ਅੰਮ੍ਰਿਤਸਰ 'ਚੋਂ ਪੜ੍ਹਿਆ, ਉੱਥੋਂ ਉਹਨੇ ਮੈਟ੍ਰਿਕ ਕੀਤੀ, ਅੱਜ ਵੀ ਉਹਦੇ ਦਸਤਖਤ ਨੇ ਉਸ ਸਕੂਲ ਦੇ ਵਿੱਚ ਜਿੱਥੇ ਉਹਨੂੰ ਸਿੱਖ ਸਕੂਲ 'ਚ ਯਤੀਮ ਖਾਨਾ, ਇੱਕ ਯਤੀਮ ਬੱਚਾ 21 ਸਾਲ ਬਾਅਦ ਉਹ ਜਾ ਕੇ ਉਸ ਧਰਤੀ ਦੇ ਓਨਰ ਨੂੰ ਬਹਾਲ ਕਰਨ ਦੀ ਗੱਲ ਕਰਦਾ, ਔਰ ਕੋਰਟ ਦੇ ਵਿੱਚ ਕਹਿੰਦਾ ਕਿ ਭਾਈ ਇਹ ਮੈਂ ਤਾਂ ਇਹ ਬਦਲਾ ਲਿਆ, ਲੇਕਿਨ ਅੱਜ ਇਹਨਾਂ ਨੂੰ ਇਸ 'ਚੋਂ ਨਫ਼ਰਤ ਨਜ਼ਰ ਆਉਂਦੀ ਹੈ। ਹੁਣ ਜਿਹੜਾ ਬਦਬੋ ਨਾਲ ਭਰਿਆ ਹੋਏ, ਉਸ ਨੂੰ ਇੱਕ ਜਿਹੜਾ ਬੰਦਾ ਖੁਸ਼ਬੋ ਛੱਡ ਰਿਹਾ ਹੋਏ ਉਹਦੇ 'ਚੋਂ ਬਦਬੋ ਆ ਰਹੀ ਹੋਏ, ਤਾਂ ਫਿਰ ਉਸ ਦਾ ਤੁਸੀਂ ਕੀ ਇਲਾਜ ਕਰ ਸਕਦੇ ਹੋ। ਪਰ ਇਹ ਜਿਹੜਾ ਇਸ ਦੇ ਉੱਤੇ ਈਵਨ ਬਹੁਤ ਸਾਰੇ ਜਿਹੜੇ ਲੋਕ ਕਮੈਂਟ ਵੀ ਕਰਦੇ ਨੇ ਜਿਹੜੇ ਫੇਅਰ ਮਾਈਂਡਡ ਨੇ, ਇਹ ਉਹਨਾਂ ਨੇ ਕਿਹਾ ਕਿ ਵੀ ਇਹ ਬਿਲਕੁਲ ਇਹ ਹੇਟਰਡ, ਇਹਨਾਂ ਦੀ ਹੇਟਰਡ ਹੈ ਕਿ ਵੀ ਇਹਨਾਂ ਨੇ ਇਸ ਲੈਵਲ ਦੀ ਜਿਹੜੀ ਹੈ ਫਿਲਮ ਉਸ ਨੂੰ ਈਵਨ
ਆਸਕਰ ਦਾ ਨੋਮੀਨੇਸ਼ਨ ਵੀ ਨਹੀਂ ਦਿੱਤਾ, ਹਾਲਾਂਕਿ ਨੱਥੂ ਰਾਮ ਗੋਡਸੇ ਦੇ ਮੰਦਰ ਬਣਾਏ ਜਾ ਸਕਦੇ ਨੇ ਜਿਹਨੇ ਗਾਂਧੀ ਨੂੰ ਮਾਰਿਆ, ਇਹਨਾਂ ਨੂੰ ਕਹੋ ਕਿਸੇ 'ਚੋਂ ਵੀ ਕੋਈ ਨੱਥੂ ਰਾਮ ਗੋਡਸੇ ਨੂੰ ਕੰਡੈਮ ਕਰੇ ਨਹੀਂ ਹੈ, ਲੇਕਿਨ ਉਸ ਊਧਮ ਸਿੰਘ ਜਿਹੜਾ ਕਿ ਇਹਨਾਂ ਦੇ ਆਸਕਰ ਨੋਮੀਨੀ ਜਾਂ ਨਾਂ ਨਾਲ ਫਰਕ ਨਹੀਂ ਸੀ ਪੈਣਾ, ਪਰ ਇਹ ਇਹੀ ਦੱਸਦਾ ਕਿ ਭਾਈ ਇਹ ਇਹਨਾਂ ਦੀ ਅਸਲੀ ਜਿਹੜੀ ਹੈ ਉਹ ਔਕਾਤ ਕੀ ਹੈ। ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ, ਵਿਊਅਰਸ ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।